आगे। मां दी बोली सब तो मिठी, मां दी बोली सब तो मिठी, दुध विच कोली घ्यो विच कुटी। मां दी बोली सब तो मिठी, दुध विच कोली घ्यो विच कुटी। ते अज असी पंजाबी बैठक लै के हाजिर हुए हैं अपनी इस पंजाबी बैठक विच। गिमी टीवी ने एक नवा सिलसिला शुरू किया वै सजनों ते मित्रों, ते ओ सिलसिला कुछ इंजे के यूके दे विच 2021 मार्च 2021 विच इत्थे होनी जे मर्दमशुमारी और एक तहरीक शुरू असी कीती है गिमी टीवी उत्ते, जिसां के साढ़े होर भी बहुत सारे भैन भरा जड़े ने लेंदे पंजाब चों, चढ़दे पंजाब चों, ते जड़े यूके दे विच साढ़े जड़े भी पंजाबी वसदे पए ने ओ असी सारे जड़े ने उन्हां नूं पता है। पहले ये कुछ इंज हुंदा सी सिलसिला के एक वक्त सी के जदों के पंजाबी साड़ी जड़ी मां बोली है जबान ए दूसरे नंबर की जबान जड़ी सी ओ शामिल सी ए लेवल दियां क्लासां दे विच भी, पर उदे बाद फिर कुछ एहो जिहा घटना हुईयां कि ए जबान जरा के तीसरे नंबर ते आ गई। असी क्योंकि हुण साड़े को टाइम हैगा और वह टाइम जरा वह सू 21 मार्च 2021 जरा मर्दमशुमारी यूके होनी है, तो असी सोचा कि असी क्यों ना अपना हिस्सा पाइए उस तहरीक च कि जिदे साढ़े बहुत सारे जड़े ने पंजाबी सानू सजनों तो मित्रों सारिया ही जबाना जड़िया ने वह बहुत ही अजीज ने, जिथे जिथे भी साढ़े जिन्हें भी लोग बैठे खा सिंधी होए पंजाबी होए गुजराती होए और जिन्हें जिड़े मैं नहीं भी ना लैनी पी वह भी, पर यह वे कि कुछ इस तरह दिया एक दो सानू मोर्चे आए ने कि असी ये वास्ते समझिया कि गिमी साहब क्योंकि पंजाबी दे कलाकार सन, पंजाबी दे राइटर सी, ते उन्हां दी लैगेसी लैके चलते पे हैं, ते क्योंकि मैं आप भी पंजाबन है ते मेरा ताल्लुक लाहौर नाल है पंजाब नाल है, ते मेरा भी एक फर्ज बनता है कि मैं अपनी माँ बोली दे विच अपना हिस्सा पावां, ते जिहड़े इहदे विच ऑलरेडी काम करते पे ने उन्हां लोकां नाल भी असी सांझ करिए ते गलबात करिए। तो इस सिलसिले दे विच ये साड़ी पंजाबी बैठक दा पहला प्रोग्राम है, तो ये असी अज दरखास्त की असी बिनती की हरमीत सिंह जी नू, उन्हें डायरेक्टर पंजाबी लैंग्वेजिस अवेयरनेस बोर्ड यूके दे, ते अज आओ गलबात करनी है ये सारे सिलसिले च कि वो किस तरह ये वास्ते काम भी करते रहे। तो जनाबे वाला बहुत बहुत वधाइयां, बहुत बहुत शुक्रिया, बहुत बहुत जी आया नू मैं तुहानू कहनी हां हरमीत सिंह जी कि तुसी गिमी टीवी ते आए हो अपना टाइम कढ़िया है, ते ये जिहड़ी मैं गल कीती है ते उहदे बारे कुछ तुसी भी दसो सर कि तुसी ते मैं ते जरा हुण कदम रख्या है ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੀ ਹਾਂ ਆਪਣੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਦੇ ਨਾਲ, ਤੇ ਤੁਸੀਂ ਤੇ ਕੰਮ ਬੜੇ ਚਿਰ ਤੋਂ ਕਰਦੇ ਪਏ ਹੋ ਸਰ, ਦੱਸੋ ਕੁਛ ਆਪਣੇ ਸਫ਼ਰ ਬਾਰੇ ਕਿ ਕਿਸ ਤਰ੍ਹਾਂ ਤੁਸੀਂ ਪੰਜਾਬੀ ਨੂੰ ਆਪਣੀ ਮਾਂ ਬੋਲੀ ਨੂੰ ਲੈ ਕੇ ਯੂਕੇ ਦੇ ਵਿੱਚ ਕਿੰਨੀ ਤੁਸੀਂ ਮਿਹਨਤ ਕੀਤੀ ਹੈ। ਹਾਂਜੀ ਜੀ ਸ਼ਗੁਫਤਾ ਲੋਧੀ ਜੀ, ਤੁਹਾਡਾ ਤੇ ਜਿੰਮੀ ਟੀਵੀ ਦਾ ਤੇ ਤੁਹਾਡੀ ਪੂਰੀ ਟੀਮ ਬਹੁਤ ਧੰਨਵਾਦ ਜੀ। ਯੂਕੇ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਆ ਉਹ 2001 ਦੇ ਵਿੱਚ ਤੀਸਰੇ 2001 ਦੇ ਵਿੱਚ ਦੂਸਰੇ ਨੰਬਰ ਤੇ ਸੀਗੀ, 2011 ਦੇ ਵਿੱਚ ਤੀਸਰੇ ਨੰਬਰ ਤੇ ਆ ਗਈ ਔਰ ਹੁਣ ਜਿਹੜਾ ਸੈਂਸਸ ਆ ਰਿਹਾ ਵਾ ਮਾਰਚ 2021 ਨੂੰ ਅਗਲੇ ਸਾਲ ਜਿਹੜਾ ਪਾਰਲੀਮੈਂਟ ਨੇ ਇੱਕ 21-3-21 ਦਾ ਜਿਹੜਾ ਉਹਨਾਂ ਨੇ ਐਲਾਨ ਕੀਤਾ ਵਾ ਕਿ ਸੈਂਸਸ ਡੇ ਆ, ਉਦੋਂ ਆਪਣੀ ਪੰਜਾਬੀਆਂ ਦਾ ਜਿਹੜਾ ਯੂਕੇ ਦੇ ਵਿੱਚ ਰਹਿ ਆ ਉਹਨਾਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੋਣਾ ਵਾ, ਕਿਉਂਕਿ ਇੱਕ ਤਾਂ ਅਣਖ ਦਾ ਸਵਾਲ ਹੋ ਗਿਆ ਜੀ, ਇੱਕ ਸਾਡਾ ਹੱਕ ਬਣਦਾ ਆ, ਹੁਣ ਸਪੈਨਿਸ਼ ਜਿਹੜੀ ਆ ਸੈਕਿੰਡ ਨੰਬਰ 'ਤੇ ਆ ਇੱਥੇ ਯੂਕੇ ਦੇ ਵਿੱਚ ਮੋਸਟ ਸਪੋਕਨ ਲੈਂਗੁਏਜ ਹੈ,
ਜਿਹੜੀ ਪੰਜਾਬੀ ਆ ਉਹ ਥਰਡ ਮੋਸਟ ਸਪੋਕਨ ਲੈਂਗੁਏਜ ਆ ਯੂਕੇ ਦੀ, ਲੇਕਿਨ ਜਿਹੜਾ ਪੋਲਿਸ਼ ਵਾਲੇ ਆ ਉਹਨਾਂ ਦੀ ਕੋਈ ਇੰਨੀ ਕੰਟਰੀਬਿਊਸ਼ਨ ਨਹੀਂ ਆ ਪੰਜਾਬੀਆਂ ਦੇ ਮੁਕਾਬਲੇ ਦੇ ਵਿੱਚ ਯੂਕੇ ਦੀ ਇਕੋਨਮੀ ਦੇ ਵਿੱਚ ਜਾਂ ਯੂਕੇ ਦੀ ਡੈਮੋਕ੍ਰੇਸੀ ਦੇ ਵਿੱਚ। ਫਸਟ ਵਰਲਡ ਵਾਰ, ਸੈਕੰਡ ਵਰਲਡ ਵਾਰ, ਇਹਦੇ ਵਿੱਚ ਕੁਰਬਾਨੀਆਂ ਸਭ ਤੋਂ ਜ਼ਿਆਦਾ ਪੰਜਾਬੀਆਂ ਨੇ ਹੀ ਦਿੱਤੀਆਂ ਵਾ। ਕੌਮਾਂ ਵੀ ਹੋ ਗਿਆ, ਲੇਕਿਨ ਪੰਜਾਬੀ ਆ ਜੀ ਉਹ ਇੱਥੇ ਸੈਕੰਡ ਜਿਹੜੀ ਦੂਸਰੀ ਵੱਡੀ ਗਿਣਤੀ ਵਾਲੀ ਕੌਮ ਜਿਹੜੀ ਯੂਕੇ ਦੇ ਵਿੱਚ ਰਹਿੰਦੀ ਆ, ਲੇਕਿਨ ਜਿਹੜੀ ਪੰਜਾਬੀ ਭਾਸ਼ਾ ਵਾ ਉਹ ਤੀਸਰੇ ਨੰਬਰ ਤੇ ਕਿਉਂ ਚਲੇ ਗਈ, ਉਹਦੇ ਕਾਰਨ ਕੀ ਸੀਗੇ? ਉਹਦੇ ਕਾਰਨ ਇਹੋ ਹੀ ਸੀਗੇ ਜੀ, 2011 ਦੇ ਵਿੱਚ ਜਦੋਂ ਸੈਂਸਸ ਹੋਇਆ ਉਦੋਂ ਪੋਲਿਸ਼ ਜਿਹੜੀ ਕਮਿਊਨਿਟੀ ਜਿਹੜੀ ਉਹ ਨਵੀਂ ਨਵੀਂ ਆਈ ਸੀਗੀ, ਔਰ ਉਹ ਘਰਾਂ 'ਚ ਸਾਰੇ ਪੋਲਿਸ਼ ਬੋਲਦੇ ਸੀਗੇ ਤੇ ਉਹਨਾਂ ਨੇ ਆਪਣੀ ਲੈਂਗੁਏਜ ਜਿਹੜੀ ਸੀਗੀ, ਭਾਸ਼ਾ ਜਿਹੜੀ ਸੀਗੀ, ਉਹ ਸੈਂਸਸ ਦੇ ਵਿੱਚ ਇਹ ਆਈ ਵੀ ਅਸੀਂ ਘਰਾਂ 'ਚ ਪੋਲਿਸ਼ ਬੋਲਦੇ ਹਾਂ। ਤੇ ਆਪਣੇ ਪੰਜਾਬੀ ਜਿਹੜੇ ਸੀਗੇ ਉਹ ਤੀਸਰੀ ਚੌਥੀ ਪੀੜ੍ਹੀ ਸ਼ੁਰੂ ਹੋਈ ਚੱਲ ਗਈ, ਤੇ ਉਹਦੀ ਵਜ੍ਹਾ ਨਾਲ ਉਹਨਾਂ ਨੇ ਬਹੁਤ ਇੱਕ ਤਾਂ ਪਹਿਲੀ ਤਾਂ ਗੱਲ ਹੈ ਅਵੇਅਰ ਨਹੀਂ ਸੀ ਹੈਗੇ, ਤੇ ਦੂਸਰੀ ਗੱਲ ਸੁੱਤੇ ਰਹੇ, ਤੇ ਤੀਸਰੇ ਬਸ ਉਹ ਜਿਹੜੀ ਤੀਸਰੀ ਚੌਥੀ ਪੀੜ੍ਹੀ ਉਹਦੀ ਵਜ੍ਹਾ ਦੇ ਨਾਲ ਵੀ ਬੜਾ ਫਰਕ ਪਿਆ ਕਿ ਉਹਨਾਂ ਨੇ ਆਪਣੀ ਬੋਲਦੇ ਤੇ ਪੰਜਾਬੀ ਸੀਗੇ ਲੇਕਿਨ ਲਿਖਾਈ ਅੰਗਰੇਜ਼ੀ। ਤੁਸੀਂ ਜਾਣਦੇ ਹੋਣੇ ਆ ਕਿ ਜੀ ਹਾਂਜੀ ਇਹ ਇਹ ਕੀ ਵਜ੍ਹਾ ਹੁੰਦੀ ਹੈ ਹਰਮੀਤ ਜੀ ਕਿ ਜਦੋਂ ਬੋਲਦੇ ਘਰਾਂ 'ਚ ਪੰਜਾਬੀ ਬੋਲਦੇ ਆ ਆਪਣੇ ਪੰਜਾਬੀ ਅਸੀਂ ਸਾਰੇ, ਤੇ ਉਹਦੇ ਬਾਅਦ ਉਹਨਾਂ ਨੇ ਉਹ ਜਿਹੜਾ ਉਹ ਤੁਸੀਂ ਦੱਸਦੇ ਪਏ ਹੋ ਕਿ ਜਿਹੜਾ ਹੋਇਆ 2015 ਦੇ ਵਿੱਚ ਜਾਂ 11 ਵਿੱਚ, ਤੇ ਉਹ ਫਾਰਮ ਦੇ ਵਿੱਚ ਲਿਖ ਦਿੱਤਾ ਇਹਨਾਂ ਨੇ ਅੰਗਰੇਜ਼ੀ, ਕਿਸੇ ਨੇ ਲਿਖ ਦਿੱਤਾ, ਕਿਸੇ ਨੇ ਉਰਦੂ ਲਿਖ ਦਿੱਤਾ, ਲੇਕਿਨ ਸਾਡੀ ਮਾਂ ਬੋਲੀ ਤੇ ਸਾਡੀ ਪੰਜਾਬੀ ਹੈ। ਹਾਂ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ, ਇਹ ਇਹਦੀ ਵਜ੍ਹਾ ਆ ਇਨਫੀਰੀਟੀ ਕੰਪਲੈਕਸ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਿਹੜਾ 1859 ਦੇ ਵਿੱਚ ਲਾਹੌਰ ਅੰਪਾਇਰ ਲਾਹੌਰ ਤਖ਼ਤ ਲਾਹੌਰ ਜਦੋਂ ਗਿਆ ਵਾ ਨਾ ਜੀ, ਗਿਆ ਨਹੀਂ ਐਕਚੁਲੀ ਇਹਨਾਂ ਨੇ ਵਿਦ ਟ੍ਰੀਟੀ ਬ੍ਰਿਟਿਸ਼ ਅੰਪਾਇਰ ਮਿਲਾਇਆ ਵਾ। ਹੁਣ ਆਪਾਂ ਗੁਆਂਢੀਆਂ ਦਾ ਘਰ ਜਿਹੜਾ ਵਾ ਕੰਧ ਢਾ ਕੇ ਆਪਣੇ ਘਰ 'ਚ ਮਿਲਾ ਲਈਏ, ਤੇ ਗੁਆਂਢੀਆਂ ਦੇ ਬੱਚੇ ਪਾਲਣ ਦੀ ਜ਼ਿੰਮੇਵਾਰੀ ਵੀ ਤੇ ਸਾਡੀ ਆਉਂਦੀ ਆ ਨਾ ਜੀ। ਜੇ ਹੁਣ ਅਸੀਂ ਇਹ ਕਹੀਏ ਵੀ ਗੁਆਂਢੀਆਂ ਦੀ ਜਾਇਦਾਦ ਜਿਹੜੀ ਆ, ਗੁਆਂਢੀਆਂ ਦਾ ਕੋਈ ਨੂਰ ਹੀਰਾ ਜਿਹੜਾ ਉਹ ਤੇ ਅਸੀਂ ਰੱਖ ਲਈਏ, ਸਾਰਾ ਸਮਾਨ ਤੇ ਅਸੀਂ ਰੱਖ ਲਈ, ਫੌਜ ਵੀ ਅਸੀਂ, ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਵਾ ਉਹਨਾਂ ਤੋਂ ਭੱਜ ਜਾਈਏ, ਏਦਾਂ ਤੇ ਨਹੀਂ ਹੁੰਦਾ ਨਾ ਜੀ। ਨਾਲੇ ਫਿਰ ਟ੍ਰੀਟੀ ਕੀਤੀ ਸੀਗੀ ਲਿਖਤੀ ਤੌਰ ਦੇ ਉੱਤੇ, ਪਰ ਹੋਇਆ ਇਹਦੇ ਬਿਲਕੁਲ ਉਲਟ ਕਿ ਇਹਨਾਂ ਨੇ ਪੰਜਾਬੀ ਜਿਹੜੀ ਸੀਗੀ ਉਹਨੂੰ ਖਤਮ ਕਰ ਦਿੱਤਾ। ਜੀ ਡਬਲਯੂ ਲਾਈਟਨਰ ਦੀ ਜਿਹੜੀ ਰਿਪੋਰਟ ਹੈ, ਤੁਸੀਂ ਮੇਰੀ ਵੈਬਸਾਈਟ ਦੇ ਉੱਤੇ ਪੇਜ ਬਣਾਇਆ ਵਾ, ਉਹ ਇਹੀ ਆ ਪੇਜ ਪੰਜਾਬੀ PANJBA ਪੰਜਾਬੀ 2021.co.uk ਤੇ ਜਾਓਗੇ ਤੇ ਉੱਥੇ ਤੁਹਾਨੂੰ ਜੀ ਡਬਲਯੂ ਲਾਈਟਨਰ ਦੀ ਇੱਕ ਰਿਪੋਰਟ ਮਿਲੂਗੀ, ਜਿਹੜੇ ਜਿਹੜਾ ਉਦੋਂ ਉਸ ਵੇਲੇ ਦਾ ਇੱਕ ਬੜਾ ਵੱਡਾ ਤਕੜਾ ਬੰਦਾ ਸੀਗਾ ਜਿਹਨੇ ਗੌਰਮੈਂਟ ਕਾਲਜ ਲਾਹੌਰ ਤੇ ਪੰਜਾਬੀ ਯੂਨੀਵਰਸਿਟੀ ਜਿਹੜੀ ਆ ਲਾਹੌਰ ਵਾਲੀ ਪੰਜਾਬ ਯੂਨੀਵਰਸਿਟੀ, ਉਹਦਾ ਸਾਰਿਆਂ ਦਾ ਕਰਤਾ ਧਰਤਾ ਉਹਨੇ ਨੀਂਹ ਪੱਥਰ ਰੱਖਿਆ, ਉਹਨੇ ਬਣਾਇਆ ਐਜੂਕੇਸ਼ਨ ਪੋਲਿਸੀ ਜਿਹੜੀ ਸੀਗੀ ਉਹਨੇ ਬਣਾਈ ਸੀਗੀ ਉਸ ਟਾਈਮ ਤੇ ਅੰਗਰੇਜ਼ਾਂ ਦੀ। ਇਹਨਾਂ ਨੇ ਪੰਜਾਬੀ ਦੇ ਜਿਹੜੇ ਕਹਿਤੇ ਸੀਗੇ ਜੀ ਉਹ ਜਿਹੜੇ ਸੀਗੇ ਉਹ ਸਾੜੇ ਰਣਜੀਤ ਸਿੰਘ। ਹੁਣ ਗੱਲਾਂ 'ਚੋਂ ਗੱਲ ਨਿਕਲ ਆਉਂਦੀ ਆ ਕਿ ਅੱਜ ਕੱਲ੍ਹ ਜਿਹੜੇ ਬਹੁਤ ਸਾਰੇ ਇਤਿਹਾਸਕਾਰ ਜਿਹੜੇ ਆ ਉਹ ਇਹ ਗੱਲ ਕਹਿੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ ਜਿਹੜੀ ਰਾਸ਼ਾ ਸੀਗੀ ਉਹ ਕਿਉਂ ਨਹੀਂ ਬਣਾਈ, ਉਹ ਫਾਰਸੀ ਕਿਉਂ ਰੱਖੀ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਭਾਸ਼ਾ ਸੀਗੀ ਉਹ ਪੰਜਾਬੀ ਗੁਰਮੁਖੀ ਸੀਗੀ, ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਆਬਾਦੀ ਜਿਹੜੀ ਸੀਗੀ ਉਹ 10% ਤੋਂ ਵੀ ਘੱਟ ਸੀਗੀ, 90% ਤੋਂ ਜ਼ਿਆਦਾ ਜਿਹੜੀ ਸੀਗੀ ਉਹ ਦੂਸਰੀਆਂ ਭਾਸ਼ਾਵਾਂ ਵਾਲੇ ਲੋਕ ਪੰਜਾਬੀ ਸੀਗੇ। ਹੁਣ ਮਹਾਰਾਜਾ ਰਣਜੀਤ ਸਿੰਘ ਹੋਣੀ ਆਪਣੀ ਪੰਜਾਬੀ ਗੁਰਮੁਖੀ 90% ਲੋਕਾਂ ਦੇ ਉੱਤੇ ਥੋਪਣਾ ਨਹੀਂ ਸੀ ਚਾਹੁੰਦੇ, ਇਸ ਕਰਕੇ ਉਹਨਾਂ ਨੇ ਫਾਰਸੀ ਜਿਹੜੀ ਸੀਗੀ ਉਹ ਪਹਿਲਾਂ ਤੋਂ ਜਿਹੜੀ ਚੱਲ ਰਹੀ ਸੀਗੀ ਜਿਹੜੀ ਦਫ਼ਤਰੀ ਭਾਸ਼ਾ ਉਹਨੂੰ ਉਸੇ ਤਰ੍ਹਾਂ ਹੀ ਰੱਖਿਆ, ਔਰ ਪੰਜਾਬੀ ਦੇ ਜਿਹੜੇ ਆ ਉਹ ਕਾਇਦੇ ਜਿਹੜੇ ਸੀਗੇ ਉਹਨਾਂ ਨੇ ਘਰ ਘਰ ਪਹੁੰਚਾਏ, ਔਰ ਉਹੀ ਕਾਇਦੇ ਜਿਹੜੇ ਸੀਗੇ ਜੀ ਡਬਲਯੂ ਲਾਈਟਨਰ ਲਿਖਦਾ ਵਾ ਕਿ ਉਹ ਅੰਗਰੇਜ਼ਾਂ ਨੇ ਬਾਅਦ ਦੇ ਵਿੱਚ ਸਾੜੇ। ਹੁਣ ਜੇ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬੀ ਭਾਸ਼ਾ ਲਈ ਜਾਂ ਪੰਜਾਬੀ ਲਈ ਕੋਈ ਕੰਮ ਹੀ ਨਹੀਂ ਕੀਤਾ, ਤਾਂ ਫਿਰ ਉਹ ਕਾਇਦੇ ਜਿਹੜੇ ਸੀਗੇ ਪੰਜਾਬੀ ਦੇ ਸਾੜੇ ਗਏ, ਉਹ ਆਏ ਕਿੱਥੋਂ? ਹੈ ਨਾ ਜੀ, ਇਹ ਸਵਾਲ ਪੈਦਾ ਹੁੰਦਾ ਨਾ ਜੀ। ਇਹ ਤੇ ਫਿਰ ਇੰਜੋਏ ਨਾ ਜੀ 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 ਸਰ, ਉਹ ਜਿਹੜੇ ਕੈਦੇ ਸਾੜਨ ਤੋਂ ਬਾਅਦ ਨਾਲ ਫਿਰ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਕਿ
ਪੰਜਾਬੀ ਉਹ ਇੱਕ ਅਨਪੜ੍ਹਾਂ ਦੀ ਜ਼ਬਾਨ ਆ, ਉਹਦੇ ਵਿੱਚ ਗਾਲੀ ਗਲੋਚ ਆ, ਉਹ ਜਿਹੜੀ ਆ ਉਹ ਇੰਨੀ ਵਧੀਆ ਭਾਸ਼ਾ ਨਹੀਂ ਆ, ਉਹ ਉਹਦੇ ਵਿੱਚ ਇੰਟਲੈਕਚੁਅਲ ਪੈਦਾ ਨਹੀਂ ਹੁੰਦੇ, ਉਹ ਬੋਲੋਗੇ ਤੁਸੀਂ ਡੂ ਕਹਾਓਗੇ। ਇਸ ਤਰ੍ਹਾਂ ਦੀਆਂ ਜਦੋਂ ਇਹ ਲਹਿਰ ਚੱਲੀ ਜਿਹੜੀ ਅੱਜ ਤੱਕ ਵੀ ਚੱਲ ਰਹੀ ਆ, ਉਹ ਇਨਫੀਰੀਟੀ ਕੰਪਲੈਕਸ ਅੱਜ ਤੱਕ ਕਾਇਮ ਆ, ਲੇਕਿਨ ਥੋੜ੍ਹੀ ਥੋੜ੍ਹੀ ਜਿਹੜੀ ਸਾਰੇ ਪੰਜਾਬੀ ਜਿਹੜੇ ਪਾਕਿਸਤਾਨੀ ਪੰਜਾਬੀ ਆ, ਹਿੰਦੁਸਤਾਨੀ ਪੰਜਾਬੀ ਆ, ਬ੍ਰਿਟਿਸ਼ ਪੰਜਾਬੀ ਆ, ਅਮੈਰੀਕਨ ਪੰਜਾਬੀ ਆ, ਕੈਨੇਡੀਅਨ ਪੰਜਾਬੀ ਆ, ਉਹ ਸਾਰਿਆਂ ਦੇ ਵਿੱਚ ਜਾਗਰਤੀ ਆ ਰਹੀ ਆ ਜੀ ਹੌਲੀ ਹੌਲੀ। ਅੱਛਾ, ਇਹ ਜਿਹੜੀ ਜਾਗਰਤੀ ਆ ਰਹੀ ਹੈ, ਅਸੀਂ ਵੀ ਗਿੰਮੀ ਟੀਵੀ ਵੀ ਨਾ ਉਸੇ ਜਾਗਰਤੀ ਦਾ ਹੀ ਹਿੱਸਾ ਬਣ ਰਿਹਾ ਕਿ ਹੁਣ ਜਿਹੜਾ ਇਹ 2021 ਚ 21 ਮਾਰਚ ਜਿਹੜਾ ਕਿ ਐਤਵਾਰ ਦਾ ਦਿਹਾੜਾ ਹੈ, ਉਸ ਦਿਹਾੜੇ ਅਸੀਂ ਸਾਰੇ ਪੰਜਾਬੀ ਜਿੱਥੇ ਜਿੱਥੇ ਵੀ ਆਪਣਾ ਪੰਜਾਬੀਆਂ ਇੱਥੇ UK ਦੇ ਵਿੱਚ ਬੈਠੇ ਹਾਂ, ਅਸੀਂ ਉਸ ਦਿਨ ਆਪਣੀ ਮਾਂ ਬੋਲੀ ਦੇ ਖਾਨੇ ਦੇ ਵਿੱਚ ਪੰਜਾਬੀ ਲਿਖਣਾ ਹੈ। ਦੇਖੋ ਤੁਸੀਂ, ਬੇਸ਼ੱਕ ਅਸੀਂ ਇੱਥੇ ਰਹਿੰਦੇ ਹਾਂ ਇੰਗਲੈਂਡ ਦੇ ਵਿੱਚ, ਅਸੀਂ ਅੰਗਰੇਜ਼ੀ ਪੜ੍ਹਨੇ ਹੈ, ਮੈਂ ਅੰਗਰੇਜ਼ੀ ਪੜ੍ਹਾਉਣੀ ਹੈ, ਪਰ ਮੇਰੀ ਆਪਣੀ ਮਾਂ ਬੋਲੀ ਦੀ ਸਾਂਝ ਤੇ ਮੈਂ ਪੰਜਾਬਣ ਹੀ ਆ ਨਾ, ਮੈਂ ਹੈ ਤੇ ਪੰਜਾਬੀ, ਮੇਰੇ ਬੱਚੇ ਵੀ ਘਰ ਚ ਪੰਜਾਬੀ ਬੋਲਦੇ ਆ, ਬਈ ਅਸੀਂ ਰਾਬਤੇ ਦੀ ਜ਼ਬਾਨ, ਅਸੀਂ ਉਰਦੂ ਜਿਹੜੀ ਹੈ ਉਹ ਸਾਡੀ ਰਾਬਤੇ ਦੀ ਜ਼ਬਾਨ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਦੇਖੋ ਆਪਣੇ ਪਠਾਨ ਨੇ ਉਹ ਪਸ਼ਤੋ ਬੋਲਦੇ ਨੇ, ਆਪਣੇ ਸਿੰਧੀ ਨੇ ਉਹ ਵੀ ਸਿੰਧੀ ਜ਼ਬਾਨ ਬੋਲਦੇ ਆ, ਸਾਨੂੰ ਤੇ ਆਪਣੀ ਜ਼ਬਾਨ ਆਪਣੀ ਮਾਂ ਬੋਲੀ ਦੇ ਉੱਤੇ ਫਖਰ ਹੈ। ਲੇਕਿਨ ਤੁਸੀਂ ਇਹ ਗੱਲ ਸਹੀ ਕਹਿੰਦੇ ਪਏ ਹੋ ਕਿ ਜੋ ਸਾਡੀ ਪ੍ਰਾਈਡ, ਸਾਡੀ ਮਾਂ ਸਾਡੀ ਆਪਣੀ ਪ੍ਰਾਈਡ ਹੈ, ਅਸੀਂ ਉਹਨੂੰ ਜਦੋਂ ਤੱਕ ਸਵੀਕਾਰ ਨਹੀਂ ਕਰਾਂਗੇ, ਅਸੀਂ ਜਦੋਂ ਆਪਣੀ ਮਾਂ ਨੂੰ ਆਪਣੀਆਂ ਜੜ੍ਹਾਂ ਨੂੰ ਨਹੀਂ ਫੜਾਂਗੇ, ਤੇ ਅਸੀਂ ਉੱਤੇ ਪੱਤੀਆਂ ਪੱਤੀਆਂ ਵਾਂਗਰ ਅਸੀਂ ਤੇ ਗਵਾਚੇ ਲੋਕ ਹੋ ਜਾਵਾਂਗੇ, ਹੈ ਨਾ ਜੀ? ਬਿਲਕੁਲ ਠੀਕ ਹੈ, ਤੁਹਾਡੀ ਆਵਾਜ਼ ਦੇ ਵਿੱਚ ਕਾਫੀ ਡਿਸਟਰਬੈਂਸ ਆ ਰਹੀ ਆ, ਤੇ ਇੱਦਾਂ ਕਿ ਜਿਹੜੇ UK ਦੀ ਆਬਾਦੀ ਆ, ਇਸ ਤੋਂ ਤਕਰੀਬਨ 3 ਗੁਣਾ ਜ਼ਿਆਦਾ ਆਬਾਦੀ ਜਿਹੜੀ ਪੰਜਾਬੀਆਂ ਦੀ ਸਾਰੀ ਦੁਨੀਆਂ ਦੇ ਵਿੱਚ ਆ। ਮੇਰੀ ਆਵਾਜ਼ ਆ ਰਹੀ ਹੈ ਜੀ? ਬਿਲਕੁਲ ਆ ਰਹੀ ਹੈ ਜੀ, ਜੀ ਆ ਰਹੀ ਹੈ ਸਰ ਜੀ ਜੀ। ਤੇ ਪੰਜਾਬੀ ਸਭ ਤੋਂ ਜ਼ਿਆਦਾ ਬੋਲਣ ਵਾਲੇ ਲੋਕ ਆ ਉਹ ਪਾਕਿਸਤਾਨ ਦੇ ਵਿੱਚ ਰਹਿੰਦੇ ਆ, ਤੇ ਮਤਲਬ ਕਿ ਸਾਰੀ ਦੁਨੀਆ 'ਚ ਜਿੰਨੇ ਪੰਜਾਬੀ ਰਹਿੰਦੇ ਆ ਉਹ ਤੋਂ ਅੱਧੇ ਪੰਜਾਬੀ ਜਿਹੜੇ ਆ ਉਹ ਪਾਕਿਸਤਾਨ 'ਚ ਹੀ ਰਹਿੰਦੇ ਆ। ਤੇ ਜਿਹੜੀ ਜੇ ਆਪਾਂ ਅਨੈਲਿਸਿਸ ਕਰੀਏ ਇਹਦੇ ਵਿੱਚ 2011 ਦੇ ਜਿਹੜੇ ਸੈਂਸਸ ਦੇ ਵਿੱਚ ਪੰਜਾਬੀ ਭਾਸ਼ਾ ਦਾ ਕੀ ਪੱਧਰ ਸੀਗਾ, 5,46,000 ਪੋਲਿਸ਼ ਲੋਕਾਂ ਨੇ ਇਹ ਲਿਖਾਇਆ ਸੀ ਕਿ ਸਾਡੀ ਜਿਹੜੀ ਘਰਾਂ 'ਚ ਬੋਲੀ ਜਾਣ ਵਾਲੀ ਭਾਸ਼ਾ ਆ ਉਹ ਪੋਲਿਸ਼ ਹੈ। ਇਸੇ ਤਰ੍ਹਾਂ ਇਹਦੇ ਮੁਕਾਬਲੇ ਤੇ ਜਿਹੜੀ ਪੰਜਾਬੀ ਆ ਉਹ 2,73,000 ਬਿਲਕੁਲ ਅੱਧੇ ਲੋਕਾਂ ਨੇ ਇਹ ਲਿਖਾਇਆ ਸੀਗਾ ਕਿ ਸਾਡੀ ਘਰਾਂ 'ਚ ਬੋਲੀ ਜਾਣ ਵਾਲੀ ਭਾਸ਼ਾ ਜਿਹੜੀ ਆ ਉਹ ਪੰਜਾਬੀ ਆ। ਹੁਣ 2011 ਵੇਲੇ ਵੀ ਸਿਰਫ ਸਿੱਖਾਂ ਦੀ ਆਬਾਦੀ ਜਿਹੜੀ ਪੰਜਾਬ ਤੋਂ ਆ ਕੇ ਇੱਥੇ ਵਸੇ ਹੋਏ ਆ ਉਹਨਾਂ ਦੇ ਪਰਿਵਾਰਾਂ ਸਮੇਤ ਉਹਨਾਂ ਦੀ ਆਬਾਦੀ ਜਿਹੜੀ ਆ 5,00,000 ਸੀਗੀ ਉਸ ਵੇਲੇ 2011 ਦੇ ਵਿੱਚ, ਤਕਰੀਬਨ 5,00,000। ਔਰ ਜੇ ਆਪਾਂ ਪਾਕਿਸਤਾਨ ਪੰਜਾਬ ਵਾਲੇ ਭੈਣ ਭਰਾਵਾਂ ਨੂੰ ਵੀ ਮਿਲਾ ਲਈਏ ਤੇ ਫਿਰ ਤਾਂ ਆਪਾਂ 12-13 ਲੱਖ ਤੱਕ ਪਹੁੰਚ ਜਾਂਦੇ ਹਾਂ, ਤੇ ਇੱਥੇ ਮਤਲਬ 12 ਲੱਖ ਪੰਜਾਬੀਆਂ ਦੇ ਹੋਣ ਦੇ ਬਾਵਜੂਦ ਵੀ 2,73,000 ਪੰਜਾਬੀਆਂ ਨੇ ਇਹ ਲਿਖਾਇਆ ਕਿ ਸਾਡੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ। ਉਹਦੇ ਸਿਰਫ 2 ਹੀ ਮੇਨ ਕਾਰਨ ਸੀਗੇ, 75% ਪੰਜਾਬੀ ਜਿਹੜੇ ਤਕਰੀਬਨ ਸੁੱਤੇ, ਉਹਨਾਂ ਦਾ ਹੀ ਨਹੀਂ ਸੀਗਾ ਸੈਂਸਸ ਹੈ ਕੀ ਤੇ ਸੈਂਸਸ ਦੇ ਵਿੱਚ ਅਸੀਂ ਲਿਖਣਾ ਕੀ ਆ ਤੇ ਇਹਦੀ ਇੰਪੋਰਟੈਂਸ ਕੀ ਆ ਤੇ ਇਹਦੇ ਨਾਲ ਸਾਨੂੰ ਕੀ ਫਾਇਦੇ ਹੋਣੇ ਆ। ਹੁਣ ਕਮਿਊਨਿਟੀ ਸਕੂਲ ਜਿਹੜੇ ਸ਼ਹਿਰਾਂ ਦੇ ਵਿੱਚ ਖੋਲਦੇ ਆ ਉਹਦਾ ਜਿਹੜਾ ਡਾਟਾ ਲੈਣਾ ਹੁੰਦਾ, ਉਹਦੀ ਜਿਹੜੀ ਫੰਡਿੰਗ ਹੁੰਦੀ ਆ ਉਹ ਉੱਥੋਂ ਉਹਦੇ ਹਿਸਾਬ ਨਾਲ ਹੀ ਸਾਰੇ ਬਜਟ ਬਣਦੇ ਤੇ UK ਦੇ ਵਿੱਚ ਕਿ ਕਿਹੜੀ ਕਿਹੜੀ ਫੰਡਿੰਗ ਕਿਹੜੇ ਕਿਹੜੇ ਸੈਕਟਰ ਨੂੰ ਜਾਣੀ ਆ, ਉਹਦਾ ਉਹਦੀ ਜਿਹੜੀ ਅੰਕੜੇ ਹੁੰਦੇ ਆ ਉਹ ਸਰਕਾਰੀ ਅੰਕੜੇ ਮਾਨਤਾ ਪ੍ਰਾਪਤ ਇਸੇ ਵੈਬਸਾਈਟ ਤੋਂ ਜਾਂ ਇਸੇ ਡਿਪਾਰਟਮੈਂਟ ਤੋਂ ਹੀ ਲੈ ਜਾਂਦੇ ਆ, onsgovernor.uk। ਹੁਣ ਜੇ ਕਿਸੇ ਨੂੰ ਪਤਾ ਵੀ ਹੋਵੇ ਨਾ ਪ੍ਰਾਈਵੇਟਲੀ ਕਿ ਪੰਜਾਬੀਆਂ ਦੀ ਜਿਹੜੀ ਆਬਾਦੀ ਇੱਥੇ ਜ਼ਿਆਦੀ ਆ ਤੇ ਪੋਲਿਸ਼ ਦੀ ਆਬਾਦੀ ਜਿਹੜੀ ਆ ਉਹ ਘੱਟ ਆ ਜਾਂ ਹੋਰ ਬਾਕੀ ਕਮਿਊਨਿਟੀਆਂ ਦੀ ਘੱਟ ਆ, ਲੇਕਿਨ ਫਿਰ ਵੀ ਉਹ ਕੁਛ ਕਰ ਨਹੀਂ ਸਕਦਾ ਕਿਉਂਕਿ ਸਰਕਾਰੀ ਤੌਰ ਤੇ ਮਾਨਤਾ ਪ੍ਰਾਪਤ ਜਿਹੜੇ ਅੰਕੜੇ ਆ ਉਹ ਇਹੋ ਹੀ ਇਸੇ ਜਿਹੜੀ ਸੈਂਸ ਤੋਂ ਹੀ ਲੈ ਜਾਣੇ ਆ। ਇਸ ਕਰਕੇ ਸੈਂਸ ਜਿਹੜਾ ਵਾ ਇਹ ਬਹੁਤ ਹੀ ਜ਼ਿਆਦਾ ਇਸ ਵੇਲੇ ਆਪਣੇ ਵਾਸਤੇ ਇੱਥੇ UK ਦੇ ਰਹਿਣ ਵਾਲੇ ਪੰਜਾਬੀਆਂ ਵਾਸਤੇ ਇੰਪੋਰਟੈਂਟ ਆ। ਔਰ ਫਿਰ ਇਹਦੇ ਵਿੱਚ ਕੋਈ ਆਪਣੀ ਐਫਰਟ ਨਹੀਂ ਹੈਗੀ, ਐਫਰਟ ਸਿਰਫ ਇੰਨੀ ਕਿਹਾ ਕਿ ਧਿਆਨ ਹੀ ਦੇਣਾ ਵਾ, ਕੋਈ ਮੁਜ਼ਾਹਰਾ ਨਹੀਂ ਕਰ, ਕੋਈ ਗਰਾਈਆਂ ਨਹੀਂ ਕਰਨੀਆਂ, ਕੋਈ ਆਪਾਂ
ਜਿਹੜੇ ਆ ਉਹ ਪਟੀਸ਼ਨਾਂ ਨਹੀਂ ਪਾਉਣੀਆਂ, ਕੱਖ ਨਹੀਂ ਕਰਨਾ, ਸਿਰਫ ਫਾਰਮ ਆਉਣਾ ਵਾ। ਜਿਸ ਤਰ੍ਹਾਂ ਇੱਥੇ ਵੋਟਿੰਗ ਹੁੰਦੀ ਆ, ਇਸੇ ਤਰ੍ਹਾਂ ਵੋਟਿੰਗ ਦਾ ਦੇ ਵਿੱਚ ਇਹ ਵੋਟਿੰਗ ਨੂੰ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਆ ਕਿ ਵੋਟਿੰਗ ਦੇ ਵਿੱਚ 25% ਵੱਧ ਤੋਂ ਵੱਧ 25-30% ਲੋਕੀ ਹਿੱਸਾ ਲੈਂਦੇ ਆ, ਤੇ ਕੋਈ ਫਰਕ ਨਹੀਂ ਪੈਂਦਾ ਜਿੰਨੇ ਹਿੱਸਾ ਲੈਣਾ ਲਓ, ਜਿੰਨੇ ਨਹੀਂ ਹਿੱਸਾ ਲੈਣਾ ਨਾ ਲਓ। ਪਰ ਇਹ ਜਿਹੜਾ ਸੈਂਸਸ ਹੈ ਇਹ ਕੰਪਲਸਰੀ ਬਾਈ ਲਾਅ ਹਰ ਇੱਕ ਨੂੰ ਜਿਹੜਾ ਵਾ ਉਹ ਹਿੱਸਾ ਲੈਣਾ ਹੀ ਪੈਣਾ ਵਾ, ਫਾਰਮ ਭਰਨਾ ਹੀ ਪੈਣਾ ਵਾ। ਇਸ ਕਰਕੇ ਆਪਾਂ ਤਕਰੀਬਨ 1-2 ਸਾਲ ਹੋ ਗਏ ਰੌਲਾ ਪਾ ਲਿਆ ਕਿ ਆਪਣੇ ਘਰਾਂ ਦੇ ਵਿੱਚ ਪੰਜਾਬੀ ਬੋਲੋ, ਤਾਂ ਕਿ ਜਦੋਂ ਤੁਸੀਂ ਫਾਰਮ ਭਰੋ ਉਹਦੇ ਵਿੱਚ ਇੱਕ ਖਾਨਾ ਹੋਵੇ ਤੁਹਾਡੇ ਘਰਾਂ 'ਚ ਕਿਹੜੀ ਭਾਸ਼ਾ ਬੋਲੀ ਜਾਂਦੀ ਆ, ਤੇ ਫਿਰ ਤੁਸੀਂ ਆਪਣੀ ਭਾਸ਼ਾ ਜਿਹੜੀ ਮਾਂ ਬੋਲੀ ਪੰਜਾਬੀ ਲਿਖਾ ਸਕੋ। ਹਰਮੀਤ ਜੀ, ਇਹ ਕਿਉਂਕਿ ਥੋੜਾ ਜਿਹਾ ਅਵੇਅਰਨੈਸ ਪ੍ਰੋਗਰਾਮ ਹੈ, ਅਸੀਂ ਵੀ ਤੁਸੀਂ ਕੰਮ ਕਰਦੇ ਪਏ ਹੋ, ਅਸੀਂ ਹੁਣ ਪਾਕਿਸਤਾਨੀ ਪੰਜਾਬੀ ਵੀ, ਆਪਣੇ ਇੰਡੀਅਨ ਪੰਜਾਬੀ ਵੀ, ਤੇ ਇਹ ਜਿਹੜੇ UK ਦੇ ਪੰਜਾਬੀ ਵੀ ਹੈ, ਤੁਸੀਂ ਕੀ ਸਮਝਦੇ ਹੋ ਕਿ ਇਸ ਅਵੇਅਰਨੈਸ ਵਾਸਤੇ ਸਾਨੂੰ ਕੋਈ ਇਹ ਬਕਾਇਦਾ, ਜ਼ਾਹਿਰ ਹੈ ਮਾਰਚ ਦਾ ਮਹੀਨਾ ਤੇ ਅਸੀਂ ਆਪਣੀ ਆਪਣੀ ਭਾਸ਼ਾ ਦਾ ਹੀ ਇੱਕ ਤਰ੍ਹਾਂ ਦਾ ਮਹੀਨਾ ਹੋਏਗਾ, ਲੇਕਿਨ ਉਸ ਤੋਂ ਪਹਿਲੇ ਵੀ ਸਾਨੂੰ ਕੋਈ ਖਾਸ ਤੁਹਾਡੇ ਜ਼ਿਹਨ ਚ ਕੀ ਹੈਗਾ ਕਿ ਜਿਹੜਾ ਕਰਨਾ ਚਾਹੀਦਾ ਇੱਥੇ UK ਦੇ ਵਿੱਚ, ਕੋਈ ਪਲਾਨ ਹੈਗਾ ਤੁਹਾਡੇ ਜ਼ਿਹਨ ਦੇ ਵਿੱਚ, ਤੁਸੀਂ ਸਾਡੇ ਆਡੀਅੰਸ ਨੂੰ ਦੱਸੋ। ਅਸੀਂ ਅਸੀਂ 2-3 ਸਾਲ ਤੋਂ ਜਿਹੜਾ ਵਾ ਮੀਡੀਆ ਦੇ ਵਿੱਚ ਰੌਲਾ ਪਾਉਂਦੇ ਆ ਰਹੇ ਹਾਂ, ਲੇਕਿਨ ਜਿਹੜੀ ਇਸ ਸਾਲ ਹਰ ਸਾਲ ਜਿਹੜਾ ਮਨਾਇਆ ਜਾਂਦਾ 21 ਫਰਵਰੀ ਨੂੰ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ, ਕੌਮਾਂਤਰੀ ਮਾਂ ਬੋਲੀ ਦਿਹਾੜਾ ਜਿਹੜਾ ਸਾਰੀ ਦੁਨੀਆਂ 'ਚ ਮਨਾਇਆ ਜਾਂਦਾ, ਸਾਰੀਆਂ ਭਾਸ਼ਾਵਾਂ ਨੂੰ ਸਮਰਪਿਤ ਆ, UNO ਵੱਲੋਂ ਰਿਕੋਗਨਾਈਜ਼ਡ ਆ। ਉਸ ਦਿਨ ਤੋਂ ਅਸੀਂ ਇੱਥੇ ਬੜਾ ਵੱਡੀ ਪੱਧਰ ਦੇ ਉੱਤੇ ਇਹ ਸ਼ੁਰੂ ਕਰ ਲਿਆ ਸੀਗਾ ਇੱਕ ਅਵੇਅਰਨੈਸ ਕੈਂਪੇਨ ਬੜੇ UK ਦੇ ਵਿੱਚ, ਲੇਕਿਨ COVID-19 ਕਰਕੇ ਜਿਹੜਾ ਸੀਗਾ ਉਹ ਕਾਫੀ ਜ਼ਿਆਦਾ ਜਿਹੜਾ ਵੀ ਉਹ ਡਿਸਟਰਬੈਂਸ ਹੋ ਗਈ, ਤੇ ਹੁਣ ਆਪਾਂ ਜਿਹੜਾ ਵਾ ਅਜੇ ਤੱਕ ਕੋਰੋਨਾ ਵਾਇਰਸ UK ਦੇ ਵਿੱਚ ਪੂਰੀ ਤਰ੍ਹਾਂ ਤੇ ਖਤਮ ਹੋਇਆ ਨਹੀਂ ਆਪਾਂ ਨੂੰ ਪਤਾ ਵਾ, ਲੇਕਿਨ ਆਪਾਂ ਹੁਣ ਜਿਹੜੀ ਮੁਹਿੰਮ ਜਿਹੜੀ ਆ ਉਹ ਸਿਰਫ ਇਸੇ ਤਰੀਕੇ ਨਾਲ ਚਲਾ ਰਹੇ ਹਾਂ ਕਿ ਸੋਸ਼ਲ ਮੀਡੀਆ ਜਾਂ ਪੰਜਾਬੀ ਮੀਡੀਆ ਜਾਂ ਆਪਾਂ ਟੈਲੀਫੋਨ ਤੇ ਮੈਸੇਜ ਸੈਂਡ ਕਰਕੇ ਜਾਂ ਟੈਲੀਫੋਨ ਕਰਕੇ ਲੋਕਾਂ ਨਾਲ ਗੱਲਬਾਤ ਕਰਕੇ, ਹੁਣ ਜਿਹੜਾ ਪਰਸਨਲੀ ਡੋਰ ਨੋਕਿੰਗ ਕੈਂਪੇਨ ਆ ਉਹ ਆਪਾਂ ਸ਼ੁਰੂ ਕਰਨੀ ਸੀ ਲੇਕਿਨ ਕਰ ਨਹੀਂ ਸਕੇ COVID-19 ਦੀ ਵਜ੍ਹਾ ਨਾਲ। ਹੁਣ ਮੈਨੂੰ ਲੱਗਦਾ ਕਿ ਕ੍ਰਿਸਮਸ ਤੱਕ ਜਿਹੜੀ ਵੈਕਸੀਨ ਵਗੈਰਾ ਰੱਬ ਖੈਰ ਕਰੇ ਆ ਜਾਵੇ ਤੇ ਸਾਰੇ ਹਾਲਾਤ ਠੀਕ ਹੋ ਜਾਣ, ਔਰ ਆਪਾਂ ਜਨਵਰੀ ਫਰਵਰੀ ਦੇ ਵਿੱਚ ਜਿਹੜਾ ਵਾ ਉਹ ਜਨਵਰੀ ਅੱਧ ਜਨਵਰੀ ਤੋਂ ਜਿਹੜਾ ਵਾ ਪੂਰੇ ਵੱਡੇ ਤਰੀਕੇ ਦੇ ਨਾਲ ਜਿਹੜੇ ਧਾਰਮਿਕ ਅਦਾਰੇ ਆ ਗੁਰਦੁਆਰੇ ਮੰਦਿਰ ਮਸਜਿਦ ਉਹਨਾਂ ਨੂੰ ਨਾਲ ਲੈ ਕੇ ਹੁਣ ਉਹ ਆਪਣੇ ਆਪਣੇ ਏਰੀਏ ਦਾ ਕੰਮ ਸਾਂਭ ਲੈਣ, ਔਰ ਇੱਕ ਡੋਰ ਨੋਕਿੰਗ ਜਿਹੜੀ ਆ ਆਪਾਂ ਉਹ ਸ਼ੁਰੂ ਕਰੀਏ, ਫਿਰ ਗੱਲ ਬਣਨੀ ਆ, ਉਹਨੇ ਤੇ ਆਪਾਂ ਸੁੱਤੇ ਹੀ ਰਹਿ ਜਾਣਾ ਜੀ। ਜੀ ਜੀ ਆਵਾਜ਼ ਤੁਹਾਡੀ ਨਹੀਂ ਆ ਰਹੀ। ਮੈਂ ਕਿਹਾ ਕਿ ਤੁਸੀਂ ਤੇ ਕੰਮ ਕਰ ਹੀ ਰਹੇ ਹੋ ਤੇ ਇਹ ਪੂਰਾ ਜ਼ੋਰ ਲਾਣਾ ਹੀ ਪੈਣਾ ਸਾਨੂੰ, ਤੇ ਇਹ ਅਸੀਂ ਲਾਵਾਂਗੇ ਜ਼ੋਰ ਜੀ, ਕਿਉਂ ਨਹੀਂ ਲਾਵਾਂਗੇ। ਤੇ ਜਿਸਾਂ ਕਿ ਦੇਖੋ, ਮੈਂ ਹੁਣ ਸਾਡੇ ਮਹਿਮਾਨ ਜਿਹੜੇ ਹੈ ਤੁਹਾਡੇ ਨਾਲ ਇਹ ਪਹਿਲੀ ਬੈਠਕ ਕੀਤੀ ਹੈ, ਸਾਡੀ ਦੂਜੀ ਬੈਠਕ 'ਚ ਸਾਡੇ ਨਾਲ ਪਾਕਿਸਤਾਨ ਪੰਜਾਬ ਤੋਂ ਗੈਸਟ ਹੋਣਗੇ, ਤੇ ਫਿਰ ਉਹ ਸਕਾਲਰ ਵੀ ਇਹਦੀ ਅਹਿਮੀਅਤ ਦੇ ਉੱਤੇ ਜ਼ੋਰ ਦੇਣਗੇ। ਅਸੀਂ ਆਪਣੀ ਪੰਜਾਬੀ ਭਾਸ਼ਾ, ਆਪਣੀ ਮਾਂ ਬੋਲੀ ਦੇ ਬਾਰੇ 'ਚ ਵੀ, ਤੇ ਕਿਸ ਤਰ੍ਹਾਂ ਅਸੀਂ ਪੰਜਾਬੀਆਂ ਨੂੰ ਜਿਹੜੀ ਥੋੜੀ ਜਿਹੀ ਹੁਣ ਕੀ ਕਹਿੰਦੇ ਨੇ ਜਾਗ ਲੱਗ ਗਿਆ, ਥੋੜੇ ਜਿਹੇ ਸੁੱਤੇ ਪਏ ਸਾਂ ਪਰ ਹੁਣ ਜਾਗ ਲੱਗ ਗਿਆ, ਕਿਉਂਕਿ ਇਹਦੇ ਬਗੈਰ ਗੁਜ਼ਾਰਾ ਨਹੀਂ ਹੈ। ਇਹ ਜਦੋਂ ਕਿਸੇ ਕੌਮ ਨੇ ਅੱਗੇ ਵਧਣਾ ਹੁੰਦਾ ਹੈ ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹਦੀ ਜ਼ਬਾਨ, ਉਹਦੀ ਭਾਸ਼ਾ ਹੁੰਦੀ ਹੈ ਨਾ ਜੀ। ਤੇ ਅਸੀਂ ਤੁਹਾਡੇ ਨਾਲ ਹੈ ਔਰ ਇਸੇ ਵਜ੍ਹਾ ਨਾਲ ਅਸੀਂ ਇਹ ਪ੍ਰੋਗਰਾਮ ਵੀ ਸ਼ੁਰੂ ਕੀਤਾ ਔਰ ਇਹ ਹਰ ਹਫਤੇ ਚੱਲਿਆ ਕਰੇਗਾ, ਔਰ ਹਰ ਹਫਤੇ 'ਚ ਅਸੀਂ ਇਹਦੇ ਵਿੱਚ ਲਿਆਵਾਂਗੇ ਤੁਹਾਡੇ ਵਗਰੇ ਜਿਹੜੇ ਲੋਕ ਕੰਮ ਕਰਦੇ ਪਏ ਨੇ, ਜਿਨ੍ਹਾਂ ਦੀ ਇਹ ਸੱਚੀ ਇੱਕ ਲਗਨ ਹੈ। ਬਹੁਤ ਸਾਰੇ ਲੋਕ ਨੇ ਤੇ ਪਾਕਿਸਤਾਨੀ ਪੰਜਾਬੀ ਵੀ ਬਹੁਤ ਨੇ, ਹੌਲੀ ਹੌਲੀ ਸਾਰੇ ਮਿਲਣਗੇ ਨਾਲ ਤੇ ਅਸੀਂ ਇਹ
मरदमशुमारी तो पहले पहले ते ओ ते मनांदे ही असी सारे 21 फरवरी दा भी दिन मां बोली दा दिन जड़ा ते तुसी कोई एक चीज कहंदे पे सी कि तुसी अगर ओ जनवरी दे महीने च कोई अपने कुछ लोग आ जान कैनेडा तो बाकी अमरीका तो कुछ इत्थे ओ भी कोई प्लान हैगा ताडा? जी तुहाडी आवाज फिर टुट गई है लेकिन मैं सवाल तुहाडा समझ गया। ਜਿਹੜਾ ਆਪਣਾ ਇਹ 21 ਫਰਵਰੀ ਨੂੰ ਆ ਐਤਕੀ ਮਾਰਚ ਨੂੰ ਵੀ ਐਤਵਾਰ ਆ ਤੇ ਉਹ ਮਹੀਨਾ ਜਿਹੜਾ ਹੋਣਾ ਆਪਣੇ ਵਾਸਤੇ ਬੜਾ ਇੰਪੋਰਟੈਂਟ ਹੋਣਾ ਉਦੋਂ ਆਪਾਂ ਕੈਨੇਡਾ ਤੋਂ ਪਾਕਿਸਤਾਨ ਤੋਂ ਇੰਡੀਆ ਤੋਂ ਜਿਹੜੇ ਭਾਸ਼ਾ ਵਿਗਿਆਨੀ ਆ ਪੰਜਾਬੀ ਦੇ ਉਹਨਾਂ ਨੂੰ ਸੱਦਾਂਗੇ ਔਰ ਉਹਦੇ ਨਾਲ ਨਾਲ ਦੋਨਾਂ ਪੰਜਾਬਾਂ ਦੇ ਪੰਜਾਬੀ ਕਲਾਕਾਰ ਜਿਹੜੇ ਉਹਨਾਂ ਨੂੰ ਸੱਦਾਂਗੇ ਔਰ ਇੱਥੇ ਇੱਕ ਪੰਜਾਬੀ ਮੇਲੇ ਵਰਗਾ ਮਾਹੌਲ ਹੋਊਗਾ ਪੰਜਾਬੀ ਮਹੀਨੇ ਦੇ ਤੌਰ ਤੇ ਆਪਾਂ ਉਸ ਮਹੀਨੇ ਨੂੰ ਮਨਾਵਾਂਗੇ ਲੇਕਿਨ ਉਸ ਤੋਂ ਪਹਿਲਾਂ ਬੜਾ ਜ਼ਰੂਰੀ ਆ ਕਿ ਆਪਾਂ ਸਾਰਾ ਸੈਟਅਪ ਕਰ ਲਈਏ ਔਰ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਵਾ ਦੋਨਾਂ ਪੰਜਾਬਾਂ ਦੇ ਵਿੱਚ ਤੇ ਯੂਕੇ ਦੇ ਵਿੱਚ ਖਾਸ ਕਰਕੇ ਆਪਾਂ ਜਿਹੜੀ ਆ ਅਵੇਅਰਨੈਸ ਕੈਂਪੇਨ ਨੂੰ ਬੁਲੰਦੀਆਂ ਤੇ ਲੈ ਜਾਈਏ। ਬਿਲਕੁਲ ਜੀ, ਇਨਸ਼ਾਅੱਲਾ ਤਾਲਾ ਜ਼ਰੂਰ ਤੇ ਤੁਹਾਡੇ ਨਾਲ ਹੈ ਅਸੀਂ ਔਰ ਬਿਲਕੁਲ ਇਹ ਗਿਮੀ ਟੀਵੀ ਨੇ ਵੀ ਇਸੇ ਵਜ੍ਹਾ ਨਾਲ ਇਹ ਇਨੀਸ਼ੀਏਟਿਵ ਲਿਆ ਔਰ ਬੜੇ ਬੜੇ ਲੋਕ ਕੰਮ ਕਰਦੇ ਵੀ ਪਏ ਨੇ ਔਰ ਇਹ ਵੀ ਜ਼ਰੂਰ ਹੈ ਕਿ ਸਾਨੂੰ ਥੋੜਾ ਸਾਬਤ ਕਦਮੀ ਦੇ ਨਾਲ ਕੰਮ ਕਰਨਾ ਹੈ ਔਰ ਕੋਈ ਐਸੀ ਗੱਲ ਨਹੀਂ ਹੈ। ਹੁਣ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਪਸੰਦ ਕਰਦੀ ਹੈ ਕਿ ਉਹ ਪੰਜਾਬੀ ਬੋਲਣ, ਉਹਨਾਂ ਨੂੰ ਫਖਰ ਹੈ, ਸਾਨੂੰ ਵੀ ਫਖਰ ਹੈ ਆਪਣੀ ਮਾਂ ਬੋਲੀ ਤੇ। ਇਹ ਬੜੀ ਮਤਲਬ ਇਹ ਵੇਖ ਕੇ ਦੇਖੋ, ਮੁਹਾਵਰੇ ਹੋਣ, ਅਖਾਣ ਹੋਣ, ਹਿਸਟਰੀ ਹੋਏ, ਪੁਰਾਣੀ ਜੱਦ ਦਾ ਸਭ ਕੁਝ ਸਾਡੀ ਇਸ ਜ਼ਬਾਨ ਦੇ ਵਿੱਚ ਹੈਗਾ ਤੇ ਬਸ ਥੋੜਾ ਜਿਹਾ ਇਹ ਵੇਖ ਕੇ ਇਹਦੇ ਤੇ ਮੁਸਤਕਿਲ ਮਿਜ਼ਾਜੀ ਦੇ ਨਾਲ ਕੰਮ ਕਰਨ ਦੀ ਲੋੜ ਹੈ ਜਿਹੜਾ ਕਿ ਕਰਦੇ ਪਏ ਹਾਂ ਤੇ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ ਤੇ ਇਨਸ਼ਾਅੱਲਾ ਤਾਲਾ। ਤੇ ਹੁਣ ਰਹਿ ਗਿਆ ਥੋੜਾ ਜਿਹਾ ਟਾਈਮ ਤੇ ਮੈਂ ਚਾਹਾਂਗੀ ਕਿ ਤੁਸੀਂ ਕੋਈ ਗਾਈਡਲਾਈਨ ਦੇਣਾ ਚਾਹੁੰਦੇ ਹੋ ਤੇ ਜ਼ਰੂਰ ਦਵੋ ਆਪਣੀ ਆਡੀਅੰਸ ਨੂੰ। ਜੀ ਮੈਂ ਇੱਕ ਹੀ ਬੇਨਤੀ ਕਰਨੀ ਚਾਹੂੰਗਾ ਕਿ ਪੰਜਾਬੀਆਂ ਹੀ ਬੋਲਣ ਵਾਲੇ ਲੋਕ ਸਭ ਤੋਂ ਜ਼ਿਆਦਾ ਪਾਕਿਸਤਾਨ ਵਿੱਚ ਰਹਿੰਦੇ ਆ, ਪਾਕਿਸਤਾਨ ਪੰਜਾਬ 'ਚ ਰਹਿੰਦੇ ਆ। ਜਿੰਨਾ ਚਿਰ ਉੱਥੇ ਹਿਲਜੁਲ ਨਹੀਂ ਹੋਊਗੀ, ਜਿੰਨਾ ਚਿਰ ਉੱਥੇ ਪੰਜਾਬੀ ਜਿਹੜੇ ਨਹੀਂ ਜਾਗਣਗੇ, ਉਹਨਾਂ ਚਿਰ ਤੱਕ ਆਪਣਾ ਪੂਰੇ ਤਰੀਕੇ ਦੇ ਨਾਲ ਜਿਹੜੀ ਆਪਾਂ ਨੂੰ ਕਾਮਯਾਬੀ ਜਿਹੜੀ ਆ ਉਹ ਮਿਲਣ ਦੇ ਆਸਾਰ ਬੜੇ ਘੱਟ ਆ। ਇਸ ਕਰਕੇ ਹੁਣ ਇਹਦੀ ਜਿਹੜੀ ਜਿਹੜਾ ਆਪਣਾ ਇੱਥੇ ਸੈਂਸਸ ਦੇ ਵਿੱਚ ਜਦੋਂ ਆਪਣੀ ਜਿੱਤ ਪ੍ਰਾਪਤ ਹੋ ਜਾਂਦੀ ਉਹਦਾ ਅਸਰ ਜਿਹੜਾ ਵਾ ਯੂਕੇ ਦੇ ਵਿੱਚ ਤੇ ਪੈਣਾ ਹੀ ਪੈਣਾ। ਜਿਹੜੇ ਯੂਕੇ 'ਚ ਪੰਜਾਬੀ ਰਹਿੰਦੇ ਆ, ਜਿਹੜੇ ਅੰਮ੍ਰਿਤਸਰ ਵਾਲੇ ਪੰਜਾਬੀ ਰਹਿੰਦੇ ਆ ਜਾਂ ਭਾਰਤ ਦੇ ਵਿੱਚ ਪੰਜਾਬੀ ਰਹਿੰਦੇ ਆ ਜਾਂ ਪੂਰੇ ਪਾਕਿਸਤਾਨ ਵਿੱਚ ਰਹਿੰਦੇ ਆ, ਉਹਨਾਂ ਤੇ ਵੀ ਬਹੁਤ ਜ਼ਿਆਦਾ ਅਸਰ ਪੈਣਾ ਵਾ। ਪਾਕਿਸਤਾਨ ਦੇ ਵਿੱਚ ਵੀ ਆਪਾਂ ਦੇਖੀਏ ਤੇ ਪੰਜਾਬੀ ਭਾਸ਼ਾ ਜਿਹੜੀ ਆ ਉਹ ਸਿੰਧ ਪੰਜਾਬੀ ਭਾਸ਼ਾ ਦੇ ਜਿਹੜਾ ਸਿੰਧ ਪ੍ਰਾਂਤ ਆ ਉਹਦੇ ਪ੍ਰਾਂਤ ਦੇ ਵਿੱਚ ਤਾਂ ਪੰਜਾਬੀ ਉਹਨਾਂ ਦੀ ਜਿਹੜੀ ਸਿੰਧੀ ਆ ਉਹਨੂੰ ਕਾਨੂੰਨੀ ਦਰਜਾ ਹਾਸਲ ਆ, ਲੇਕਿਨ ਪੰਜਾਬੀ ਜਿਹੜੇ ਆ ਉਹ 50% ਤੋਂ ਵੀ ਜ਼ਿਆਦਾ ਵਾ ਪਾਕਿਸਤਾਨ ਦੀ ਆਬਾਦੀ ਦੇ। ਤੇ ਫਿਰ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੂੰ ਉਸ ਪੱਧਰ ਦਾ ਜਿਹੜਾ ਵਾ ਉਹ ਭਾਸ਼ਾ ਨੂੰ ਦਰਜਾ ਹਾਸਲ ਨਹੀਂ ਆ। ਪੰਜਾਬ ਅਸੈਂਬਲੀ ਲਾਹੌਰ ਦੇ ਵਿੱਚ ਜੇ ਕਿਸੇ ਨੇ ਪੰਜਾਬੀ ਬੋਲਣੀ ਹੋਵੇ ਤੇ ਉਹ ਨਹੀਂ ਬੋਲ ਸਕਦਾ, ਜੇ ਪਹਿਲਾਂ ਆਇਤ ਲੈਣੀ ਪਊਗੀ ਸਪੀਕਰ ਤੋਂ। ਜਾਂ ਇੰਝ ਕਹਿ ਲਈਏ ਵੀ ਪੰਜਾਬ ਅਸੈਂਬਲੀ ਲਾਹੌਰ ਦੇ ਵਿੱਚ ਪੰਜਾਬੀ ਬੋਲਣ ਤੇ ਕਾਨੂੰਨੀ ਪਾਬੰਦੀ ਆ ਤੇ ਇਹ ਗੱਲ ਗਲਤ ਨਹੀਂ ਆ ਜੀ। ਤੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਤੇ ਇਸੇ ਗੱਲ ਵਾਸਤੇ ਤੇ ਅਸੀਂ ਮਿਲ ਜੁਲ ਕੇ ਕੰਮ ਕਰਨਾ। ਤੇ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਪਾਕਿਸਤਾਨੀ ਪੰਜਾਬੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ ਤੇ ਇਸੇ ਵਜ੍ਹਾ ਨਾਲ ਦੇਖੋ ਕਿ ਅਸੀਂ ਆਪਣੇ ਪਲੇਟਫਾਰਮ ਤੇ ਅਸੀਂ ਇਹ ਗਿੰਮੀ ਟੀਵੀ ਦੇ ਵਿੱਚ ਇਸ ਤਹਿਰੀਕ ਦਾ ਜਿਹੜੀ ਤੁਸੀਂ ਚਲਾਈ ਹੋਈ ਹੈ ਅਸੀਂ ਉਸ ਤਹਿਰੀਕ ਦਾ ਹਿੱਸਾ ਬਣਨ ਵਾਸਤੇ ਇਹ ਤੁਹਾਡੇ ਨਾਲ ਅੱਜ ਜੁੜੇ ਹਾਂ ਤੇ ਸਾਡਾ ਇਹ ਪਹਿਲਾ ਪ੍ਰੋਗਰਾਮ ਜਿਹੜਾ ਹੈ ਇਹ ਇਸ ਚੀਜ਼ ਦਾ ਸਬੂਤ ਹੈ ਔਰ ਇਹ ਸਾਡੇ ਕੋਲ ਹਲੇ ਮਾਰਚ ਤੱਕ ਟਾਈਮ ਹੈਗਾ। ਅਸੀਂ ਇਹ ਬਿਲਕੁਲ ਕੰਟੀਨਿਊਸ ਹੈ ਪ੍ਰੋਗਰਾਮ ਜਿਹੜੇ ਨੇ ਇਹ ਚੱਲਣਗੇ ਤੇ ਮੈਂ ਜਿਹੜਾ ਤੁਸੀਂ ਗੱਲ ਕਹੀ ਹੈ ਮੈਂ
अगली जिहड़ी साडी पंजाबी बैठक दा दूजा प्रोग्राम होएगा उहदे चों मैं अपने पाकिस्तानी पंजाब तों मेहमान शख्सियत लैके आवांगी ते फिर उहनां दे ख्यालात ते इसे तरह मिलजुल के सारे जिहड़े आ असीं गल्लबात करांगे ते बहुत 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 शुक्रिया हमीर जी, बड़ी मेहरबानी कि तुसी आए हो ते तुसी अज छुट्टी वाले दिन टाइम कढ़िया ते जांदे जांदे कोई एक आखरी मैसेज देना चाहो तुसी अपने सारे पंजाबियों नूं पूरी दुनिया ते। हाँ जी, मैं यूके के पंजाबियों नूं ये कहना चाहुंदा कि तगड़े हो तुसी, ब्रिटिश क्राउन दा डायमंड जे, पंजाबी नेशन इज अ डायमंड ऑफ ब्रिटिश क्राउन, इस करके तगड़े हो, अपने आप नूं पहचानो और अपने घरां दे विच पंजाबी बोलो। थैंक यू सो मच, थैंक यू, बहुत बहुत मेहरबानी ते वाहिगुरु दा खालसा ते अल्लाह दी मदद ते साडे नाल इंशाअल्लाह ताला। पंजाबी जड़े ने वाकई ए यूके दा हीरा बन के उभरनगे ते असी तुहाडे नाल है। बहुत मेहरबानी, थैंक यू सो मच, थैंक यू।